Please note, in the process of creating this video, we have no intent to hurt any religious sentiments in any way, shape, or form. This video is created only for educational purposes. ਅੰਗਰੇਜ਼ਾਂ ਪ੍ਰਤੀ ਗਾਂਧੀ ਜੀ ਦਾ ਵਿਹਾਰ। ਅੰਗਰੇਜ਼ਾਂ ਪ੍ਰਤੀ ਗਾਂਧੀ ਦੀ ਨੀਤੀ ਬੜੀ ਉਦਾਰਵਾਦੀ ਸੀ ਅਤੇ ਸਹੀ ਅਰਥਾਂ ਵਿੱਚ ਅੰਗਰੇਜ਼ਾਂ ਦਾ ਹਿੱਤੂ ਸੀ। ਜਦੋਂ ਪੰਜਾਬ ਵਿੱਚ ਪਗੜੀ ਸੰਭਾਲ ਜੱਟਾ ਲਹਿਰ ਪੂਰੇ ਜੋਬਨ ਉੱਪਰ ਸੀ ਤਾਂ ਗਾਂਧੀ ਨੇ 1 ਜੂਨ 1907 ਦੇ ਇੰਡੀਅਨ ਓਪੀਨੀਅਨ ਵਿੱਚ ਲਿਖਿਆ ਕਿ ਅਸੀਂ ਅੰਗਰੇਜ਼ੀ ਸਾਮਰਾਜ ਖਤਮ ਕਰਕੇ ਘਾਟੇ ਵਿੱਚ ਰਹਾਂਗੇ। ਅੰਗਰੇਜ਼ ਬੜੀ ਸ਼ਕਤੀਸ਼ਾਲੀ ਕੌਮ ਹੈ ਅਤੇ ਭਾਰਤ ਮੌਜਾਂ ਮਾਣ ਰਿਹਾ ਹੈ, ਇਸ ਲਈ ਭਾਰਤ ਵਿੱਚੋਂ ਅੰਗਰੇਜ਼ੀ ਰਾਜ ਖਤਮ ਨਹੀਂ ਹੋਣਾ ਚਾਹੀਦਾ। ਇਹ ਗਾਂਧੀ ਦੇ ਬੋਲ ਸਨ। ਬਾਲ ਗੰਗਾਧਰ ਦੇ ਸਵੈਰਾਜ ਦੇ ਵਿਚਾਰਾਂ ਨੂੰ ਰੱਦ ਕਰਦਿਆਂ ਗਾਂਧੀ ਨੇ ਕਿਹਾ ਕਿ ਬਾਲ ਗੰਗਾਧਰ ਤਿਲਕ ਦੇ ਵਿਚਾਰਾਂ ਨੂੰ ਰੱਦ ਕੀਤਾ ਜਾਵੇ ਕਿਉਂਕਿ ਅੰਗਰੇਜ਼ੀ ਰਾਜ ਨੂੰ ਖਤਮ ਕਰਨਾ ਭਾਰਤ ਦੇ ਭਲੇ ਵਿੱਚ ਨਹੀਂ ਹੈ। ਇੰਡੀਅਨ ਓਪੀਨੀਅਨ 1-8 1908। ਜਦੋਂ 1905-1906 ਵਿੱਚ ਦੱਖਣੀ ਅਫਰੀਕਾ ਵਿੱਚ ਗੋਰਿਆਂ ਵਿਰੁੱਧ ਬਗਾਵਤ ਹੋਈ ਤਾਂ ਗਾਂਧੀ ਨੇ ਫੌਜੀ ਵਲੰਟੀਅਰ ਭਰਤੀ ਕਰਨ ਲਈ ਬੇਨਤੀ ਕੀਤੀ। ਉਸਨੇ ਅੰਗਰੇਜ਼ ਸਰਕਾਰ ਨੂੰ ਲਿਖਿਆ ਕਿ ਮੈਨੂੰ ਭਰੋਸਾ ਹੈ ਕਿ ਬਰਤਾਨਵੀ ਸਾਮਰਾਜ ਸੰਸਾਰ ਦੇ ਲੋਕਾਂ ਦੇ ਭਲੇ ਲਈ ਪੈਦਾ ਹੋਇਆ ਹੈ। ਮੇਰੀ ਦਿਲੀ ਖਾਹਿਸ਼ ਅਨੁਸਾਰ ਇੱਕ ਵਫ਼ਾਦਾਰ ਹੁੰਦਿਆਂ ਮੈਂ ਬਰਤਾਨਵੀ ਸਲਤਨਤ ਦਾ ਬੁਰਾ ਨਹੀਂ ਚਾਹ ਸਕਦਾ। ਗਾਂਧੀ ਦੁਆਰਾ ਲੜਾਈ ਵਿੱਚ ਸਹਾਇਤਾ ਦੇਣ ਬਦਲੇ ਅੰਗਰੇਜ਼ੀ ਸਰਕਾਰ ਨੇ 3 ਜੂਨ 1915 ਨੂੰ ਕੌਸਰ ਹਿੰਦ ਦਾ ਸੋਮ ਤਗਮਾ ਦਿੱਤਾ ਤਾਂ ਗਾਂਧੀ ਨੇ ਉਸ ਵੇਲੇ ਕਿਹਾ ਕਿ ਇਸ ਲਈ ਹੀ ਮੈਂ ਅੰਗਰੇਜ਼ ਰਾਜ ਦੇ ਅਧੀਨ ਰਹਿਣਾ ਪਸੰਦ ਕਰਦਾ ਹਾਂ। ਫਰਵਰੀ 1922 ਵਿੱਚ ਸਿਵਲ ਨਾ ਫਰਮਾਨੀ ਲਹਿਰ ਪੂਰੀ ਚੜ੍ਹਤ ਵਿੱਚ ਸੀ ਜਦੋਂ ਗਾਂਧੀ ਨੇ ਬੜੀ ਕੁਟਲ ਬੁੱਧੀ ਨਾਲ ਇਸ ਲਹਿਰ ਦਾ ਲੱਕ ਤੋੜ ਦਿੱਤਾ। ਜਦੋਂ ਪਹਿਲਾਂ ਵਿਸ਼ਵ ਯੁੱਧ ਸ਼ੁਰੂ ਹੋਇਆ ਤਾਂ ਗਾਂਧੀ ਦੱਖਣੀ ਅਫਰੀਕਾ ਤੋਂ ਲੰਡਨ ਪਹੁੰਚਿਆ। ਹੋਟਲ ਸੇਸਲ ਵਿੱਚ ਉਹਦਾ ਸ਼ਾਨਦਾਰ ਸਵਾਗਤ ਹੋਇਆ। ਉਸਨੇ ਭਾਰਤੀ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਉਹ ਇਸ ਸੰਕਟ ਦੀ ਘੜੀ ਵਿੱਚ ਅੰਗਰੇਜ਼ ਸਾਮਰਾਜ ਦਾ ਸਾਥ ਦੇਣ। ਗਾਂਧੀ ਨੇ ਆਪਣੇ ਅਤੇ ਹੋਰ ਭਾਰਤੀਆਂ ਦੇ ਦਸਤਖਤ ਕਰਵਾ ਕੇ ਇੱਕ ਪੱਤਰ ਭਾਰਤ ਮੰਤਰੀ ਨੂੰ ਭਿਜਵਾਇਆ ਜਿਸ ਵਿੱਚ ਯੁੱਧ ਦੇ ਲਈ ਬਰਤਾਨਵੀ ਅਧਿਕਾਰੀਆਂ ਨੂੰ ਆਪਣੀਆਂ ਸੇਵਾਵਾਂ ਅਰਪਿਤ ਕੀਤੀਆਂ ਸਨ। ਇਹ ਗੱਲ ਜੱਗ ਜ਼ਾਹਰ ਹੈ ਕਿ ਗਾਂਧੀ ਨੇ ਲੰਡਨ ਵਿੱਚ ਭਾਰਤੀਆਂ ਦੀ ਇੱਕ ਵਲੰਟੀਅਰ ਐਂਬੂਲੈਂਸ ਕੋਰ ਸੰਗਠਿਤ ਕੀਤੀ। ਜਦੋਂ ਇੱਕ ਸੰਗਠਨ ਦੀ ਅਗਵਾਈ ਇੱਕ ਅੰਗਰੇਜ਼ ਨੇ ਆਪਣੇ ਹੱਥਾਂ ਵਿੱਚ ਲੈ ਲਈ ਤਾਂ ਗਾਂਧੀ ਨੇ ਇੱਕ ਛੋਟਾ ਜਿਹਾ ਸੱਤਿਆਗ੍ਰਹਿ ਵੀ ਕੀਤਾ ਜਿਸ ਨੂੰ ਗਾਂਧੀ ਖੁਦ ਖਟਾਉਣਾ ਸੱਤਿਆਗ੍ਰਹਿ ਕਹਿੰਦਾ ਸੀ। ਦੂਸਰੇ ਸੰਸਾਰ ਯੁੱਧ ਦੌਰਾਨ ਜਦੋਂ ਇੰਗਲੈਂਡ ਨੇ 3-9-1939 ਨੂੰ ਜਰਮਨੀ ਖਿਲਾਫ ਜੰਗ ਦਾ ਐਲਾਨ ਕਰ ਦਿੱਤਾ ਤਾਂ ਅਗਲੇ ਦਿਨ ਹੀ ਵਾਇਸਰਾਏ ਨੇ ਵੀ ਐਲਾਨ ਕਰ ਦਿੱਤਾ। ਭਾਰਤੀਆਂ ਨੇ ਰੋਲਟ ਐਕਟ ਆਦਿ ਕਾਰਨ ਬੁਰਾ ਮਨਾਇਆ ਪਰ ਅੰਗਰੇਜ਼ੀ ਸਾਮਰਾਜ ਦਾ ਪਿੱਠੂ ਗਾਂਧੀ ਸ਼ਿਮਲੇ ਦੌੜ ਪਿਆ ਅਤੇ ਲਾਰਡ ਲਲਿੰਥਕੋ ਨੂੰ ਮਿਲ ਕੇ ਅਖ਼ਬਾਰਾਂ ਵਿੱਚ ਬਿਆਨ ਦੇ ਦਿੱਤਾ ਕਿ ਭਾਵੇਂ ਮਤਭੇਦ ਹਨ ਪਰ ਇਸ ਔਖੀ ਘੜੀ ਵਿੱਚ ਹਿੰਦੁਸਤਾਨ ਬਰਤਾਨੀਆ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਾ ਹੈ। ਮੈਂ ਭਾਰਤ ਦੀ ਆਜ਼ਾਦੀ ਬਾਰੇ ਅਜੇ ਨਹੀਂ ਸੋਚਦਾ, ਇਹ ਕਿਸ ਕੰਮ ਜੇ ਬਰਤਾਨੀਆ ਅਤੇ ਫਰਾਂਸ ਹਾਰ ਜਾਣ। Times 7-1-1939। ਜੋ ਵੀ ਸਹਾਇਤਾ ਬਰਤਾਨੀਆ ਨੂੰ ਦੇਣੀ ਹੈ ਉਹ ਬਿਨਾਂ ਸ਼ਰਤ ਹੋਵੇਗੀ। ਅਸੀਂ ਬਰਤਾਨੀਆ ਦੀ ਸਾਰੀ ਬਰਬਾਦੀ ਕਰਵਾ ਕੇ ਆਜ਼ਾਦੀ ਨਹੀਂ ਚਾਹੁੰਦੇ। ਮਹਾਤਮਾ ਗਾਂਧੀ Times 14-9-39। ਅੰਗਰੇਜ਼ੀ ਸਰਕਾਰ ਪ੍ਰਤੀ ਸੁਹਿਰਦਾ ਦਾ ਮੁਜ਼ਾਹਰਾ ਕਰਦਿਆਂ ਗਾਂਧੀ ਖੁਦ ਆਪਣੀ ਰਚਨਾ ਹਿੰਦ ਸਵਰਾਜ ਵਿੱਚ ਲਿਖਦਾ ਹੈ ਕਿ ਬ੍ਰਿਟਿਸ਼ ਰਾਜਤੰਤਰ ਦੇ ਪ੍ਰਤੀ ਜੋ ਮੋਹ ਉਸ ਵੇਲੇ ਮੇਰੇ ਮਨ ਵਿੱਚ ਉਸ ਸਮੇਂ ਸੀ, ਉਸ ਰਾਜਤੰਤਰ ਦੇ ਅਧੀਨ ਰਹਿ ਕੇ ਆਪਣੀ ਆਜ਼ਾਦੀ ਹਾਸਲ ਕਰ ਲੈਣ ਦੀ ਜੋ ਆਸ ਉਸ ਸਮੇਂ ਮੈਨੂੰ ਬੁੱਝੀ ਸੀ, ਜੇਕਰ ਉਹ ਮੋਹ ਅਤੇ ਆਸ ਅੱਜ ਵੀ ਮੇਰੇ ਮਨ ਅੰਦਰ ਬਣੀ ਹੋਵੇ ਤਾਂ ਮੈਂ ਬਿਨਾਂ ਸ਼ੱਕ ਦੱਖਣੀ ਅਫਰੀਕਾ ਨੂੰ ਇਹਨਾਂ ਪ੍ਰਸਥਿਤੀਆਂ ਵਿੱਚ ਪੇਸ਼ ਕਰਾਂਗਾ। ਅੰਗਰੇਜ਼ ਨੂੰ ਜੇਕਰ ਅਸੀਂ ਆਪਣਾ ਦੁਸ਼ਮਣ ਸਮਝਾਂਗੇ ਤਾਂ ਸਵਰਾਜ ਸਾਡੇ ਤੋਂ ਦੂਰ ਚਲਾ ਜਾਵੇਗਾ, ਪਰੰਤੂ ਜੇਕਰ ਅੰਗਰੇਜ਼ਾਂ ਨਾਲ ਵੀ ਨਿਆਇਕ ਵਰਤਾਅ ਕੀਤਾ ਜਾਵੇ ਤਾਂ ਸਵਰਾਜ ਪ੍ਰਾਪਤੀ ਵਿੱਚ ਸਾਨੂੰ ਉਹਨਾਂ ਦੀ ਮਦਦ ਮਿਲੇਗੀ। ਹਿੰਦ ਸਵਰਾਜ, ਲੇਖਕ ਮੋਹਨਦਾਸ ਕਰਮਚੰਦ ਗਾਂਧੀ, 1896-97। ਜਦੋਂ ਅਹਿਮਦਾਬਾਦ ਅਤੇ ਪੰਜਾਬ ਵਿੱਚ ਗਰਮਦਲੀਆਂ ਨੇ ਇਨਕਲਾਬੀ ਕਾਰਵਾਈਆਂ ਕੀਤੀਆਂ ਅਤੇ 1-2 ਅੰਗਰੇਜ਼ ਅਧਿਕਾਰੀਆਂ ਨੂੰ ਪਾਰ ਬੁਲਾ ਦਿੱਤਾ ਤਾਂ ਗਾਂਧੀ ਨੇ ਚੌਪਾਈ ਵਿਖੇ ਇੱਕ ਸਭਾ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਮੈਂ ਅਹਿਮਦਾਬਾਦ ਗਿਆ, ਮੈਨੂੰ ਪਤਾ ਲੱਗਾ ਕਿ ਨਦਿਆਦ ਦੇ ਲਾਗੇ ਰੇਲ ਪਟੜੀ ਉਖਾੜਨ ਦੀ ਕੋਸ਼ਿਸ਼ ਕੀਤੀ ਗਈ ਹੈ। ਬੀਰਮਪੁਰ ਵਿੱਚ ਇੱਕ ਸਰਕਾਰੀ ਅਧਿਕਾਰੀ ਦਾ ਕਤਲ ਕਰ ਦਿੱਤਾ ਗਿਆ ਹੈ। ਅਹਿਮਦਾਬਾਦ ਪਹੁੰਚਿਆ ਤਾਂ ਉੱਥੇ ਮਾਰਸ਼ਲ ਲਾ ਜਾਰੀ ਸੀ, ਲੋਕਾਂ ਵਿੱਚ ਦਹਿਸ਼ਤ ਫੈਲ ਰਹੀ ਸੀ। ਲੋਕਾਂ ਨੇ ਜੋ ਕੀਤਾ ਹੈ ਸੋ ਪਾਇਆ ਹੈ, ਸਗੋਂ ਵਿਆਜ ਵੀ ਪਾਇਆ ਹੈ।
ਸਟੇਸ਼ਨ ਉੱਤੇ ਮੈਨੂੰ ਕਮਿਸ਼ਨਰ ਮਿਸਟਰ ਪ੍ਰੈਟ ਦੇ ਪਾਸ ਲੈ ਕੇ ਜਾਣ ਲਈ ਆਦਮੀ ਮੌਜੂਦ ਸੀ। ਮੈਂ ਉਹਨਾਂ ਪਾਸ ਗਿਆ, ਉਹ ਕਾਫੀ ਗੁੱਸੇ ਵਿੱਚ ਸਨ। ਮੈਂ ਸ਼ਾਂਤੀ ਨਾਲ ਉਹਨਾਂ ਨੂੰ ਉੱਤਰ ਦਿੱਤਾ ਅਤੇ ਅੰਗਰੇਜ਼ਾਂ ਦੀਆਂ ਹੱਤਿਆਵਾਂ ਪ੍ਰਤੀ ਅਫਸੋਸ ਪ੍ਰਗਟ ਕੀਤਾ। ਇਹ ਸਨ ਗਾਂਧੀ ਦੇ ਬੋਲ। ਮਤਲਬ ਕਿ ਗਾਂਧੀ ਨੂੰ ਅੰਗਰੇਜ਼ ਕਰਮਚਾਰੀਆਂ ਦੀ ਹੱਤਿਆ ਦਾ ਤਾਂ ਬਹੁਤ ਦੁੱਖ ਹੋਇਆ, ਪਰ ਜਦੋਂ ਭਾਰਤੀਆਂ 'ਤੇ ਤਸ਼ੱਦਦ ਹੋਇਆ ਉਦੋਂ ਜਿਹੋ ਜਿਹਾ ਕੀਤਾ ਵਿਆਜ ਸਹਿਤ ਪਾਇਆ ਕਹਿ ਕੇ ਪੱਲਾ ਝਾੜ ਦਿੱਤਾ। ਗਾਂਧੀ ਨੇ ਅੰਗਰੇਜ਼ਾਂ ਦੀਆਂ ਹੱਤਿਆਵਾਂ ਖਿਲਾਫ 3 ਦਿਨ ਦਾ ਵਰਤ ਰੱਖਿਆ ਅਤੇ ਨਾਲ ਹੀ ਸਾਰੇ ਭਾਰਤੀਆਂ ਨੂੰ ਅਪੀਲ ਕੀਤੀ ਕਿ ਉਹ ਵੀ ਇੱਕ ਦਿਨ ਦਾ ਵਰਤ ਰੱਖਣ। ਸੋ ਇਹ ਕੁਝ ਗਾਂਧੀ ਦੇ ਅੰਗਰੇਜ਼ ਮੋਹ ਦੀਆਂ ਨਾ ਮਾਤਰਾਂ ਹੀ ਉਦਾਹਰਨਾਂ ਸਨ। ਗਾਂਧੀ ਜਿੱਥੇ ਕੁਟੱਲਿਆ ਨੀਤੀ ਦਾ ਜਾਦੂਗਰ ਸੀ, ਉੱਥੇ ਉਹ ਕਿਸੇ ਵੀ ਜਗ੍ਹਾ ਆਪਣੇ ਪ੍ਰਣ 'ਤੇ ਪੱਕਾ ਨਾ ਰਿਹਾ। ਪਰ ਫਿਰ ਵੀ ਭਾਰਤੀ ਗਾਂਧੀ ਨੂੰ ਰਾਸ਼ਟਰਪਿਤਾ ਕਹਿ ਸਨਮਾਨ ਕਰਨ ਵਿੱਚ ਕੋਈ ਕਮੀ ਨਹੀਂ ਰਹਿਣ ਦਿੰਦੇ। ਬਚਨ ਕਰੇ ਤਾਂ ਖਿਸਕ ਜਾਏ, ਬੋਲੇ ਸਭ ਕੱਚਾ। ਗਾਂਧੀ ਬੇਸ਼ੱਕ ਇਹ ਕਿਹਾ ਕਰਦਾ ਸੀ ਕਿ ਜੇਕਰ ਆਜ਼ਾਦੀ ਲਈ ਲੜਦੇ ਲੜਦੇ ਖਤਮ ਵੀ ਹੋ ਗਏ ਤਾਂ ਖੁਦ ਤਾਂ ਆਜ਼ਾਦ ਹੋ ਹੀ ਜਾਵਾਂਗੇ। ਇਹ ਕਿੱਥੋਂ ਦੀ ਅਹਿੰਸਾ ਹੈ ਕਿ ਹਿੰਦੁਸਤਾਨੀ ਮਰੇ ਪਰ ਅੰਗਰੇਜ਼ ਨਾ ਮਾਰਿਆ ਜਾਵੇ, ਅਤੇ ਫਿਰ ਇਹ ਕਹਿਣਾ ਕਿੰਨਾ ਵੱਡੀ ਮੂਰਖਤਾ ਹੈ ਅਤੇ ਨਿਰਦਿਆਤਾ ਹੈ ਕਿ ਜਿਹੜੇ ਆਜ਼ਾਦੀ ਲਈ ਮਰ ਜਾਣਗੇ ਉਹ ਤਾਂ ਆਜ਼ਾਦ ਹੋ ਹੀ ਜਾਣਗੇ। ਜੇਕਰ ਮਰ ਜਾਣਾ ਹੀ ਆਜ਼ਾਦ ਹੋ ਜਾਣਾ ਹੁੰਦਾ ਤਾਂ ਖੁਦ ਗਾਂਧੀ ਮਰਨ ਦਾ ਬਾਰ ਬਾਰ ਪ੍ਰਣ ਕਰਕੇ ਵੀ ਕਿਉਂ ਨਾ ਮਰਿਆ। 1921 ਈਸਵੀ ਦਾ ਸਤਿਗ੍ਰਹਿ ਆਰੰਭ ਕਰਦਿਆਂ ਉਹਨੇ ਕਿਹਾ ਕਿ ਜੇਕਰ ਮੈਂ ਇਸ ਸਾਲ ਤੱਕ ਆਜ਼ਾਦ ਹਿੰਦੁਸਤਾਨ ਨਾ ਲਿਆ ਤਾਂ ਮੇਰੀ ਲਾਸ਼ ਸਮੁੰਦਰ ਵਿੱਚ ਤਰਦੀ ਨਜ਼ਰ ਆਵੇਗੀ। 1 ਸਾਲ ਵਿੱਚ ਦੇਸ਼ ਆਜ਼ਾਦ ਤਾਂ ਨਾ ਹੋਇਆ, ਪਰ ਗਾਂਧੀ ਜਿਉਂਦਾ ਰਿਹਾ ਅਤੇ ਉਹਦੀ ਲਾਸ਼ ਸਮੁੰਦਰ ਵਿੱਚ ਕਿਤੇ ਤਰਦੀ ਨਜ਼ਰ ਨਾ ਆਈ। ਲੂਣ ਦੇ ਸੱਤਿਆਗ੍ਰਹਿ ਦੇ ਡਾਂਡੀ ਮਾਰਚ ਸਮੇਂ ਇਹ ਘੋਸ਼ਣਾ ਕੀਤੀ ਕਿ ਜੇਕਰ ਮੈਂ ਸਫਲ ਨਾ ਹੋਇਆ ਤਾਂ ਸਾਬਰਮਤੀ ਆਸ਼ਰਮ ਵਿੱਚ ਵਾਪਸ ਨਹੀਂ ਆਵਾਂਗਾ, ਅਰਥਾਤ ਜਿਉਂਦਾ ਵਾਪਸ ਨਹੀਂ ਆਵਾਂਗਾ। ਜਦੋਂ ਅਸਫਲ ਹੋ ਗਿਆ ਤਾਂ ਬੜੀ ਚਲਾਕੀ ਨਾਲ ਸਾਬਰਮਤੀ ਆਸ਼ਰਮ ਵਾਪਸ ਆਉਣ ਦੀ ਜਗ੍ਹਾ ਸੇਵਾਗ੍ਰਾਮ ਨਾਮ ਦਾ ਹੋਰ ਆਸ਼ਰਮ ਰਹਿਣ ਲਈ ਬਣਵਾ ਲਿਆ। ਬਸ ਉਸੇ ਤਰ੍ਹਾਂ ਜਿਵੇਂ ਗਊ ਮਾਤਾ ਦਾ ਦੁੱਧ ਤਿਆਗ ਕੇ ਬੱਕਰੀ ਮਾਤਾ ਦਾ ਦੁੱਧ ਸਵੀਕਾਰ ਕੀਤਾ ਗਿਆ। ਅੰਤ ਗਾਂਧੀ ਨੇ ਐਲਾਨ ਕੀਤਾ ਕਿ ਜੇਕਰ ਪਾਕਿਸਤਾਨ ਬਣਿਆ ਤਾਂ ਮੇਰੀ ਲਾਸ਼ 'ਤੇ ਬਣੇਗਾ। ਪਾਕਿਸਤਾਨ ਬਣ ਗਿਆ, ਪਰ ਗਾਂਧੀ ਜੀ ਫਿਰ ਵੀ ਸਹੀ ਸਲਾਮਤ ਜਿਉਂਦੇ ਰਹੇ। ਦਰਅਸਲ ਗਾਂਧੀ ਤਾਂ ਮਨੂਵਾਦ ਚਾਣਕਿਆ ਨੀਤੀ ਆਧਾਰਿਤ ਤੰਤਰ ਦਾ ਜਿਉਂਦਾ ਜਾਗਦਾ ਬੁੱਤ ਸੀ, ਜਿਸ ਦਾ ਅੰਤ ਮਨੂਵਾਦੀਆਂ ਵੱਲੋਂ ਹੀ ਅਧਿਆਇ ਦੇ ਰੂਪ ਵਿੱਚ ਹੋਇਆ ਅਤੇ ਸੰਘ ਦੇ ਪ੍ਰਚੰਡ ਰੂਪ ਵਿੱਚ ਪ੍ਰਕਾਸ਼ਮਾਨ ਹੋਇਆ। ਦਰਅਸਲ ਗਾਂਧੀ ਤਾਂ ਮਨੂਵਾਦੀ ਵਿਚਾਰਧਾਰਾ ਨੂੰ ਸ਼ੰਕਰਚਾਰੀਆ ਤੁਲਸੀਦਾਸ ਵਾਂਗ ਅਮਲੀ ਜਾਮਾ ਪਹਿਨਾਉਣ ਦਾ ਇੱਕ ਸਾਧਨ ਸੀ। ਗਾਂਧੀ ਦੀਆਂ ਵੱਖ ਵੱਖ ਪੱਖਾਂ ਤੋਂ ਨੀਤੀਆਂ ਦਾ ਖੁਲਾਸਾ ਹੀ ਇਸ ਕਰਕੇ ਦਿੱਤਾ ਹੈ ਤਾਂ ਜੋ ਪਾਠਕ ਸੱਜਣ ਵਿਪਰਵਾਦੀ ਨੀਤੀਆਂ ਦੀ ਡੂੰਘਾਈ, ਅਸਰ ਅਤੇ ਰਹੱਸ ਜਾਣ ਸਕਣ। ਭਾਵੇਂ ਗਾਂਧੀ ਹੋਵੇ ਜਾਂ ਸੰਘ, ਜਿਸ ਦਿਮਾਗ ਅੰਦਰ ਵਿਪਰ ਨੀਤੀ ਘਰ ਘਰ ਜਾਂਦੀ ਹੈ ਉਸਦਾ ਮਾਨਸਿਕ ਸੁਭਾਅ ਹੀ ਨੀਵੀਆਂ ਜਾਤਾਂ ਜਾਂ ਘੱਟ ਗਿਣਤੀਆਂ ਨੂੰ ਖਤਮ ਕਰਨ 'ਤੇ ਸੀਮਿਤ ਹੋ ਜਾਂਦਾ ਹੈ। ਵਿਪਰਵਾਦੀਆਂ ਨੂੰ ਜਦੋਂ ਨੀਵੀਆਂ ਜਾਤਾਂ ਆਪਣੇ ਜੂਲੇ ਹੇਠੋਂ ਨਿਕਲਦੀਆਂ ਜਾਪਦੀਆਂ ਹਨ ਤਾਂ ਇਹ ਇੱਕ ਦਿਮਾਗ ਗਾਂਧੀ ਮਰਨ ਵਰਤ ਰੱਖਦਾ ਹੈ ਅਤੇ ਦੂਸਰਾ ਆਧੁਨਿਕ ਦਿਮਾਗ ਸੰਘ ਈਸਾਈ ਗ੍ਰਾਮ ਸਟੇਨਜ਼ ਵਰਗੇ ਮਿਸ਼ਨਰੀ ਨੂੰ ਮਰਨ ਸੇਜਾ 'ਤੇ ਲਿਟਾ ਦਿੰਦਾ। ਨਿਸ਼ਾਨਾ ਦੋਵਾਂ ਦਾ ਇੱਕ ਹੀ ਹੈ, ਫਰਕ ਕੇਵਲ ਕਾਰਜ ਵਿਧੀ ਦਾ ਹੈ। ਭਾਵੇਂ ਦਲਿਤ ਹੋਣ ਜਾਂ ਘੱਟ ਗਿਣਤੀ ਸਿੱਖ, ਵਿਪਰਵਾਦ ਦੀ ਤਲਵਾਰ ਦਾ ਫੱਟ ਇਹਨਾਂ ਵਾਸਤੇ ਹਮੇਸ਼ਾ ਘਾਤਕ ਹੈ। ਦੋਵੇਂ ਹੀ ਵਿਪਰਵਾਦ ਦੇ ਸ਼ਾਖਸਾਤ ਬੁੱਤ ਹਨ। ਗਾਂਧੀ ਦੇ ਨੀਤੀ ਜਾਲ ਵਿੱਚ ਫਸ ਕੇ ਆਪਣੀ ਕਿਸਮਤ ਨੂੰ ਹਿੰਦੁਸਤਾਨ ਨਾਲ ਜੋੜਨ, ਜਿੱਥੇ ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹੱਥ 'ਤੇ ਤੁਲ ਹੈ ਅਤੇ ਕੌਮ ਦੇ ਆਗੂਆਂ ਦੀ ਭੁੱਲ ਹੈ, ਉੱਥੇ ਡਾਕਟਰ ਅੰਬੇਦਕਰ ਦੀ ਅਗਵਾਈ ਹੇਠ ਆ ਰਹੇ ਲਾਲੂਆਂ ਨੂੰ ਗਾਂਧੀ ਦੇ ਪ੍ਰਭਾਵ ਹੇਠ ਕੰਠ ਨਾ ਲਗਾਉਣਾ ਵੀ ਕਾਹੇ ਕੀ ਕੁਸਲਾਤ ਹਾਥ ਦੀਪ ਕੂਏ ਪਰੇ ਵਾਲੀ ਸੱਚਾਈ ਹੈ। ਵਿਪਰਵਾਦੀ ਨੀਤੀ ਦਾ ਮੁੱਢਲਾ ਸਿਧਾਂਤ ਹੀ ਇਹ ਹੈ ਕਿ ਦਲਿਤਾਂ ਅਤੇ ਘੱਟ ਗਿਣਤੀਆਂ ਨੂੰ ਸਿੱਖ ਧਰਮ ਤੋਂ ਦੂਰ ਹੀ ਰੱਖਿਆ ਜਾਵੇ। ਭਗਵਾਧਾਰੀ ਇਹ ਹਰਗਜ਼ ਬਰਦਾਸ਼ਤ ਨਹੀਂ ਕਰਦੇ ਕਿ ਇਹਨਾਂ ਦੀਆਂ ਮਨੂਵਾਦੀ ਜ਼ਾਤੀ ਪ੍ਰਥਾਵਾਂ ਦੇ ਸਤਾਏ ਇਹ ਗਰੀਬ ਲੋਕ ਗੁਰੂ ਨਾਨਕ ਦੇ ਦਰ ਦੀ ਮਟਕੀ ਤੋਂ ਮਜੀਠੀ ਰੰਗਤ ਆਜ਼ਾਦੀ ਦਾ ਨਿੰਗ ਮਾਣ ਸਕਣ, ਪਰ ਸਿੱਖਾਂ ਨੂੰ ਇਸ ਤੋਂ ਦੋਸ਼ ਮੁਕਤ ਨਹੀਂ ਕੀਤਾ ਜਾ ਸਕਦਾ ਕਿ ਵਿਪਰਵਾਦ ਦੇ ਭਗਵੇਂ ਸਮੁੰਦਰ ਵਿੱਚ ਤਾਰੀਆਂ ਲਗਾ ਕੇ ਅੱਜ ਉਹ ਵੀ ਜ਼ਾਤੀ ਪ੍ਰਥਾ ਦੀ ਭੈੜੀ ਬਿਮਾਰੀ ਤੋਂ ਮੁਕਤ ਨਹੀਂ ਹਨ।
ਜ਼ਾਤੀਆਂ ਆਧਾਰਿਤ ਬਣੇ ਗੁਰਦੁਆਰੇ ਇਸ ਦੀ ਜਿਉਂਦੀ ਜਾਗਦੀ ਮਿਸਾਲ ਹਨ। ਗਾਂਧੀ ਦੇ ਮਾਇਆ ਜਾਲ ਤੋਂ ਮੁਕਤ ਹੋਏ ਅਖੌਤੀ ਸਿੱਖ ਹੁਣ ਸੰਘ ਦੇ ਮਾਇਆ ਜਾਲ ਦਾ ਸ਼ਿਕਾਰ ਹਨ ਅਤੇ ਘੋਟ ਘੋਟ ਕੇ ਹਮ ਹਿੰਦੂ ਹੈ ਦੇ ਨਾਅਰੇ ਲਗਾਉਂਦੇ ਹਨ ਜਾਂ ਫਿਰ ਬੜੇ ਫਕਰ ਨਾਲ ਆਪਣੇ ਆਪ ਨੂੰ ਲਵ ਕੁਸ਼ ਦੇ ਵੰਸ਼ ਆਖਦੇ ਹਨ। ਭਾਵੇਂ ਗਾਂਧੀ ਹੋਵੇ ਜਾਂ ਸੰਘ, ਜਦੋਂ ਬਿੱਪਰਵਾਦ ਦੀ ਗੱਲ ਆਉਂਦੀ ਹੈ ਤਾਂ ਇਹ ਦੋਵੇਂ ਹੀ ਇੱਕੋ ਮੰਨੂਵਾਦੀ ਸਿੱਕੇ ਦੇ ਦੋ ਪਹਿਲੂ ਹਨ। ਕੁਝ ਨਾਮ ਤਰੀਕ ਤਾਂ ਸੰਘ ਦੀ ਸ਼ਾਖਾ ਅਖੌਤੀ ਸਿੱਖ ਸੰਗਤ ਦੇ ਸ਼ਿਕਾਰ ਹੋ ਚੁੱਕੇ ਹਨ ਅਤੇ ਕੁਝ ਉਹਨਾਂ ਦੇ ਪ੍ਰਭਾਵ ਅਧੀਨ ਹੀ ਗੁਰਮਤ ਵਿਚਾਰਧਾਰਾ ਤੋਂ ਕਿਨਾਰਾਕਸ਼ੀ ਕਰ ਰਹੇ ਹਨ। ਐਸੀਆਂ ਸ਼ਕਤੀਆਂ ਵੱਲੋਂ ਹੀ ਐਸੀ ਯੋਜਨਾਵਾਂ ਦੀ ਘੜਤ ਘੜੀ ਜਾਂਦੀ ਹੈ ਕਿ ਦਲਿਤਾਂ ਅਤੇ ਸਿੱਖਾਂ ਵਿਚਕਾਰ ਐਸੀ ਦੀਵਾਰ ਖੜੀ ਕਰ ਦਿੱਤੀ ਜਾਵੇ ਕਿ ਇਹ ਇਕੱਤਰ ਹੋ ਕੇ ਵਿਸ਼ਾਲ ਜਨ ਚੇਤਨਾ ਦੇ ਪ੍ਰਕਾਸ਼ ਸਤੰਭ ਵਜੋਂ ਨਾ ਉਭਰ ਸਕਣ। ਪੰਜਾਬ ਵਿੱਚ ਦਲਿਤਾਂ ਅਤੇ ਸਿੱਖਾਂ ਵਿੱਚ ਵਾਪਰੀਆਂ ਘਟਨਾਵਾਂ ਇਸ ਦਾ ਅਕੱਟ ਸਬੂਤ ਹਨ। ਭਾਵੇਂ ਬਿੱਪਰਵਾਦੀ ਤਲਵਾਰ ਉੱਪਰ ਭਗਵਾਂ ਮਿਆਨ ਹੋਵੇ ਜਾਂ ਤਿਰੰਗਾ, ਸਿੱਖਾਂ ਨੂੰ ਹਮੇਸ਼ਾ ਹੀ ਗਹਿਰੇ ਫੱਟ ਦਿੱਤੇ ਅਤੇ ਦਲਿਤਾਂ ਨਾਲ ਵੀ ਘੱਟ ਨਹੀਂ ਗੁਜ਼ਾਰੀ। ਵੇਦਾਂ, ਸਿਮਰਤੀਆਂ ਅਤੇ ਮਨੂਵਾਦ ਦੇ ਦਿਮਾਗ ਸਰੋਵਰ ਵਿੱਚੋਂ ਉਪਜੀ ਬਿੱਪਰਵਾਦੀ ਬੁੱਧੀ ਨੂੰ ਕਦੀ ਵੀ ਗੁਰੂ ਨਾਨਕ ਸਾਹਿਬ ਦਾ ਚੇਤਨਾ ਪ੍ਰਕਾਸ਼ ਨਹੀਂ ਪਾਉਂਦਾ, ਭਾਵੇਂ ਗਾਂਧੀ ਹੋਵੇ ਭਾਵੇਂ ਸੰਘ। ਗਾਂਧੀ ਦੇ ਅੰਤ ਉਪਰੰਤ ਬਿੱਪਰਵਾਦੀ ਨੀਤੀ ਸੰਘਿਆਂ ਦੇ ਰੂਪ ਵਿੱਚ ਪ੍ਰਕਾਸ਼ਮਾਨ ਹੈ। ਇਸ ਗੱਲ ਨੂੰ ਵੀ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ ਕਿ ਸਿੱਖਾਂ ਅਤੇ ਦਲਿਤਾਂ ਦੀ ਆਪਸੀ ਫੁੱਟ ਦਾ ਫਲ ਹੀ ਗਾਂਧੀ ਦਾ ਰਾਸ਼ਟਰਪਿਤਾ ਹੋਣਾ ਅਤੇ ਸੰਘੀਆਂ ਦਾ ਗੁਰੂ ਹੋਣਾ ਹੈ। ਇਸ ਵਿੱਚ ਕੋਈ ਸ਼ੱਕ ਨਹੀਂ, ਅੱਜ ਵੱਖਰੀ ਹੋਂਦ ਅਤੇ ਨਿਆਰੇਪਣ ਲਈ ਜੂਝ ਰਹੀ ਸਿੱਖ ਕੌਮ ਗਾਂਧੀ ਦੇ ਸਮੇਂ ਵੀ ਅਤੇ ਹੁਣ ਵੀ ਬਿੱਪਰਵਾਦੀ ਨੀਤੀਆਂ ਨੂੰ ਸਮਝਣ ਵਿੱਚ ਨਾਕਾਮ ਰਹੀ ਹੈ। ਸਿੱਖ ਕੌਮ ਨੂੰ ਇਕੱਤਰ ਹੋ ਸੁਹਿਰਦਤਾ ਨਾਲ ਵਿਚਾਰਨਾ ਪਵੇਗਾ ਕਿ ਅਸੀਂ ਬਿੱਪਰਵਾਦੀ ਮਲ ਭਾਗੂਆਂ ਦੇ ਹੱਥ ਠੋਕੇ ਬਣਨਾ ਹੈ ਜਾਂ ਲਾਲੂਆਂ ਦੇ ਦਰ ਦਸਤ ਦੇ ਕੇ ਗੁਰੂ ਨਾਨਕ ਦਾ ਇਹ ਸੰਦੇਸ਼ ਦ੍ਰਿੜ ਕਰਵਾਉਣਾ ਹੈ ਕਿ ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨਕੈ ਸੰਗ ਸਾਥ, ਵੱਡਿਆਂ ਸਿਉਂ ਕਿਆ ਰੀਸ, ਜਿੱਥੇ ਨੀਚ ਸੰਭਾਲੀਅਨ ਤਿੱਥੇ ਨਦਰ ਤੇਰੀ ਬਖਸ਼ੀਸ਼। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਪੰਨਾ 15। ਗਿਆਨ ਨੇਤਰ ਦਾ ਦਾਨ ਜੋ ਗੁਰੂ ਨੇ ਦਿੱਤਾ ਇਹ ਵੰਡਣਾ ਹੈ। ਜਦੋਂ ਗੁਰੂ ਦੇ ਦਰ ਤੋਂ ਚੇਤਨ ਪ੍ਰਕਾਸ਼ ਲੈ ਕੇ ਦਲਿਤ ਵੀਰ ਵੀ ਖਾਲਸਾ ਰੂਪ ਧਾਰਨ ਕਰਨਗੇ ਤਾਂ ਕ੍ਰਾਂਤੀ ਦਾ ਸਮੁੰਦਰ ਠਾਠਾ ਮਾਰਦਾ ਪ੍ਰਤੀਤ ਹੋਵੇਗਾ। ਇੱਥੇ ਆਰੰਭ ਵਿੱਚ ਗਾਂਧੀ ਨੀਤੀ ਦਾ ਜ਼ਿਕਰ ਦੇਣ ਦਾ ਭਾਵ ਕੇਵਲ ਇੰਨਾ ਹੈ ਕਿ ਕਿਸ ਤਰ੍ਹਾਂ ਇਹ ਮਨੂਵਾਦੀ ਲੋਕ ਸ਼ੰਕਰਚਾਰੀਆ ਅਤੇ ਤੁਲਸੀਦਾਸ ਦੀਆਂ ਯੋਜਨਾਵਾਂ ਨੂੰ ਅਸਲੀ ਰੂਪ ਦਿੰਦੇ ਹਨ, ਲੋਕਾਂ ਦਾ ਖੂਨ ਚੂਸ, ਦੇਸ਼ ਵਾਸੀਆਂ ਦੀਆਂ ਲਾਸ਼ਾਂ ਅਤੇ ਸਵਰਾਜ ਦਾ ਕਿਲਾ ਉਸਾਰਦੇ ਹਨ ਅਤੇ ਆਪ ਮੁਖੀ ਬਣ ਬੈਠਦੇ ਹਨ। ਇਹ ਪ੍ਰਕਰਣ ਵਿੱਚ ਗਾਂਧੀ ਤਾਂ ਮਨੂਵਾਦੀ ਨੀਤੀ ਦਾ ਇੱਕ ਸੰਕੇਤ ਮਾਤਰ ਪਾਤਰ ਹੈ। ਸਮਝਣ ਵਾਲੀ ਗੱਲ ਤਾਂ ਮਨੂ ਸਿਮਰਤੀ ਆਧਾਰਿਤ ਸ਼ੰਕਰਾਚਾਰੀਆ ਅਤੇ ਤੁਲਸੀਦਾਸ ਦੀਆਂ ਨੀਤੀਆਂ ਹਨ ਕਿ ਉਹ ਕਿਸ ਤਰ੍ਹਾਂ ਬੜੀ ਵਿਧੀ ਪੂਰਵਕ ਸਾਰਿਆਂ ਨੂੰ ਮੂਰਖ ਬਣਾ ਆਪ ਰਾਜ ਭਾਗ ਦੇ ਮਾਲਕ ਬਣ ਬੈਠਦੇ ਹਨ, ਜੋ ਆਉਣ ਵਾਲੀਆਂ ਨਸਲਾਂ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਗਾਂਧੀ ਤੋਂ ਉਪਰੰਤ ਜੋ ਸੰਘ ਰੂਪ ਵਿੱਚ ਮਨੂਵਾਦ ਦਾ ਅਗਲਾ ਅਧਿਆਇ ਸ਼ੁਰੂ ਹੋਇਆ ਹੈ ਉਹ ਪਹਿਲੇ ਤੋਂ ਵਧੇਰੇ ਖਤਰਨਾਕ ਹੈ, ਜਿਸ ਦਾ ਜ਼ਿਕਰ ਅੱਗੇ ਕਰਾਂਗੇ।